हेलो फ्रेंड्स, मैं हाँ रुपिंदर कौर। तुम देख रहे हो इंग्लिश विद रूप। अज अपनी स्पीकिंग की क्लास है जिस दे विच मैं थोनू करंट टॉपिक करवा जा रही हूँ, जो कि है COVID-19 कोरोना वायरस। ठीक है, इस दे विच थोनू पार्ट वन के क्वेश्चन पूछे जा सकते हैं, क्यू कार्ड भी आ सकता है, तो थर्ड पार्ट भी इस ते हो सकता है। ठीक है फ्रेंड्स, स्टार्ट करते हैं अज की क्लास। कोरोना वायरस COVID-19 नाल जाना जाता, जो कि इहदा मीनिंग की है। ठीक है, मीनिंग ऑफ COVID-19 की है, अज आपां इह पढ़ांगे। एंड हाउ द वायरस इज ट्रांसमिटेड, किद्दां इह एक दूजे च ट्रांसफर हुंदा। हु आर एट रिस्क, ज़्यादा कौन मतलब के रिस्क ते है इस टाइम। ओरिजिनेट कित्थों होया, ओरिजिन ऑफ COVID-19 मतलब के इहदा मतलब कित्थे पैदा होया, कित्थे इह वायरस है ओरिजिनेट होया। ठीक है फ्रेंड्स, ये अज आप पॉइंट्स करते हैं। इस तो अलावा होर भी कुछ मेन पॉइंट्स करांगे कोरोना वायरस के, जो एग्जाम के टाइम थोनू पूछे जा सकते हैं, क्योंकि ये करंट टॉपिक है। ओके, हम देखते हैं अपना फर्स्ट क्वेश्चन ही है भी COVID-19 है क्या, वट इज़ COVID-19। ठीक है, COVID-19 की है एक कोरोना वायरस डिसीज़ जिहड़ी 2019 दे विच की हुई है, स्टार्ट हुई है। इज़ अ रेस्पिरेटरी इलनेस दैट इज़ कॉज्ड बाय अ न्यू वायरस। इहदे नाल की है, साह लैण च प्रॉब्लम हुंदी है। रेस्पिरेटरी इलनेस मतलब कि साह लैण विच प्रॉब्लम, दैट इज़ कॉज्ड बाय अ न्यू वायरस। ठीक है, इहनू आपां की कह अगे की कह रहे ने, अ परसन हू कॉन्ट्रैक्टेड दिस वायरस विल एक्सपीरियंस फीवर। कहिंदे जिहड़ा भी मतलब कि इस वायरस के कॉन्ट्रैक्ट में आ जाता है, एक जिहड़ा ये न्यू वायरस फैलिया, और जो भी कोई परसन ये कॉन्ट्रैक्ट में आता, उन्हें की हो जाता है, फीवर, बुखार, कफिंग। ठीक है, उसनों खंघ हो जाती है, खांसी हो जाती है, सोर थ्रोट, गला दुखन लग जाता है। एंड डिफिकल्टी ऑफ ब्रीदिंग एंड शॉर्टनेस ऑफ ब्रीद, ये है COVID-19। ठीक है, जो कि साह लैण दे विच दिक्कत आती है, दैट इज़ कॉज्ड बाय अ न्यू वायरस। एक ही है, एक न्यू वायरस है जो कि बहुत हूँ अजकल की है बहुत ज़्यादा फैल चुका है। ठीक है, बहुत ज़्यादा इन डेथ्स भी हो गए हैं। ठीक है, सो एक क्वेश्चन है जिहड़ा तुहानू पूछा जा सकता, COVID-19 है की है। ठीक है, सिंपल है, मतलब कि मेन की है तुहाडे रेस्पिरेटरी इलनेस हुंदी है, जिहदे नाल तुहानू साह लैण च दिक्कत आउंदी है, ते बुखार दी भी तुहानू शिकायत हुंदी है। इस तरह आपां होर नैक्सट क्वेश्चन करते हैं जिहड़े कि तुहानू पार्ट वन दे विच पूछे जा सकते हैं। ओके फ्रेंड्स, नैक्सट क्वेश्चन की है, वेयर डिड इट ओरिजिनेट, मतलब कि कितों स्टार्ट होया, कितने पैदा होया। दिस वायरस वॉज डिस्कवर्ड इन वुहान सिटी इन चाइना, इस सिटी एक चाइना की वुहान सिटी, लास्ट डिसंबर 2019 दे विच। ठीक है जी, ये चाइना दे विच होया, सिटी केड़ी है, वुहान। ठीक है, थर्ड की अपना क्वेश्चन, हाउ कैन दिस वायरस स्प्रैड, ये वायरस कहते किवें फैल रहा है, किवें स्प्रैड हो रहा है। दिस वायरस कैन ईजली स्प्रैड परसन टू परसन, आपां पता कि जिहड़ा ये वायरस है, जे इनफेक्टेड परसन दे नाल अपना मतलब के क्लोज कॉन्टैक्ट है, तो भी की है ये वायरस की हो रहा है, स्प्रैड हो रहा है। फस्ट पॉइंट तो यह है कि कह गया, हैविंग अ क्लोज कॉन्टैक्ट विद अ परसन हू इज़ ऑलरेडी इनफेक्टेड, जिहड़ा पहला तो इनफेक्टेड है। ठीक है, सेकेंड की कहा गया, टचिंग द ऑब्जेक्ट्स और सर्फिसिज दैट हैव ड्रॉपलेट्स फ्रॉम द इनफेक्टेड परसन एंड दैन टचिंग योर फेस और माउथ। कहते जेड़ा इनफेक्टेड परसन है, अगर वह कोई कितने पसीना डिगया या कितने वह हथ लग्या, दैन उत्तों भी की है यह वायरस है फैलता। ठीक है, सर्फेस तो डिगया है, कोई उन्हें किसी चीज़ में हथ लाया, उत्तों भी यह वायरस स्प्रैड होंदा। होर देखते हैं ये कितों कितों फैलता। ओके, थर्ड पॉइंट से अपना, कॉन्टैक्टिंग ड्रॉपलेट्स फ्रॉम एन इनफेक्टेड परसनस कफ और स्नीज, जो भी की है इनफेक्टेड परसन के कॉन्टैक्ट में आ जाए। ठीक है, सो ता भी की है, यह फ्लू है ज़्यादा होंगे। ठीक है, नैक्सट की है, हू आर मोस्ट एट रिस्क ऑफ गैटिंग दिस वायरस, कहते सब तो ज़्यादा रिस्क तो कौन ने। ठीक है, दोज ट्रैवलर हु हैव बिन ओवरसीज रीसेंटली, कहते जिन्होंने हने हने ट्रैवल किया। ठीक है, भी कितने बाहर फॉरन उन्होंने ट्रैवल किया, वह भी कि ने रिस्क ते ने। सैकेंड, पीपल हु आर 65 ईयर्स ओल्ड एंड अबव विद क्रोनिक मैडिकल कंडीशनस,
ਕਹਿੰਦੇ ਜਿਹੜੇ 65 ਇਅਰਸ ਦੇ ਨੇ ਤੇ ਕ੍ਰੋਨਿਕ ਮੈਡੀਕਲ ਕੰਡੀਸ਼ਨ ਪਹਿਲਾਂ ਤੋਂ ਹੀ ਉਹਨਾਂ ਦੀ ਮੈਡੀਕਲ ਕੰਡੀਸ਼ਨ ਹੈ ਵੀ ਠੀਕ ਨਹੀਂ ਹੈਗੀ ਤਾਂ ਵੀ ਉਹਨਾਂ ਨੂੰ ਵੀ ਕੀ ਹੈ ਜ਼ਿਆਦਾ ਰਿਸਕ ਹੈ। ਨੈਕਸਟ ਦੋਜ਼ ਪੀਪਲ ਹੂਜ਼ ਇਮਿਊਨ ਸਿਸਟਮ ਹੈਵ ਬਿਨ ਕੰਪਰੋਮਾਈਜ਼, ਜਿਹਨਾਂ ਦਾ ਇਮਿਊਨ ਸਿਸਟਮ ਵੀ ਠੀਕ ਨਹੀਂ ਹੈਗਾ ਉਹਨਾਂ ਦੇ ਲਈ ਵੀ ਇਹ ਜਿਹੜਾ ਫਲੂ ਹੈ ਜ਼ਿਆਦਾ ਉਹਨਾਂ ਦੇ ਲਈ ਕੀ ਹੈ ਨੁਕਸਾਨਦਾਇਕ ਹੈ। ਠੀਕ ਹੈ ਫਰੈਂਡਸ, ਇੱਦਾਂ ਦੇ ਕੁਸ਼ਚਨ ਹੈ, ਇਹ ਨਿਊ ਟੋਪਿਕ ਹੈ, ਤੁਹਾਨੂੰ ਪੁੱਛਿਆ ਜਾ ਸਕਦਾ, ਇਸ ਕਰਕੇ ਮੈਂ ਤੁਹਾਨੂੰ ਇਹ ਟੋਪਿਕ ਕਰਵਾ ਰਹੀ ਹਾਂ। ਹੁਣ ਨੈਕਸਟ ਕੁਸ਼ਚਨ ਕੀ ਹੈ ਆਪਣਾ, ਨੈਕਸਟ ਕੁਸ਼ਚਨ ਹੈ ਹਾਓ ਯੂ ਪ੍ਰੋਟੈਕਟ ਯੂਅਰ ਸੈਲਫ ਫਰੋਮ ਗੈਟਿੰਗ ਦਿਸ ਵਾਇਰਸ। ਕਹਿੰਦੇ ਤੁਸੀਂ ਆਪਣੇ ਆਪ ਨੂੰ ਕਿਵੇਂ ਪ੍ਰੋਟੈਕਟ ਕਰ ਸਕਦੇ ਹੋ, ਕਿਵੇਂ ਬਚਾ ਸਕਦੇ ਹੋ ਇਸ ਵਾਇਰਸ ਤੋਂ। ਠੀਕ ਹੈ, ਫਸਟ ਪੁਆਇੰਟ ਹੈ ਕੀ ਹੈ, ਗੁੱਡ ਹਾਈਜੀਨ ਹੋਣੀ ਚਾਹੀਦੀ ਹੈ। ਸੈਕਿੰਡ ਹੈ ਸੈਲਫ ਆਈਸੋਲੇਸ਼ਨ, ਆਈਸੋਲੇਸ਼ਨ ਹੁੰਦਾ ਕਿ ਅੰਦਰ ਰਹੋ, ਠੀਕ ਹੈ, ਬਾਹਰ ਨਾ ਨਿਕਲੋ, ਠੀਕ ਹੈ, ਆਪਣੇ ਆਪ ਨੂੰ ਆਈਸੋਲੇਟ ਕਰ ਲਓ ਇੱਕ ਰੂਮ ਦੇ ਵਿੱਚ ਵੀ ਆਪਾਂ ਨੇ ਬਾਹਰ ਨਹੀਂ ਨਿਕਲਣਾ ਹੈਗਾ। ਦੈਨ ਫੋਲੋ ਦਾ ਸੋਸ਼ਲ ਡਿਸਟੈਂਸਿੰਗ ਰੂਲ ਇੰਪੋਜ਼ਡ ਬਾਏ ਦਾ ਗੌਰਮੈਂਟ, ਜਿਹੜਾ ਰੂਲ ਗੌਰਮੈਂਟ ਨੇ ਕੀਤਾ ਇੰਪੋਜ਼ ਕੀਤਾ ਉਸਨੂੰ ਫੋਲੋ ਕਰੋ, ਸੋਸ਼ਲ ਡਿਸਟੈਂਸਿੰਗ ਰੱਖੋ, ਠੀਕ ਹੈ, ਹੈਂਡਸ਼ੇਕ ਵਗੈਰਾ ਨਾ ਕਰੋ। ਨੈਕਸਟ ਹੈ ਅਵੋਇਡ ਅਟੈਂਡਿੰਗ ਪਬਲਿਕ ਗੈਦਰਿੰਗਸ, ਪਬਲਿਕ ਗੈਦਰਿੰਗਸ 'ਤੇ ਨਾ ਜਾਓ, ਜਿੱਥੇ ਜ਼ਿਆਦਾ ਲੋਕਾਂ ਦਾ ਇਕੱਠ ਹੁੰਦਾ ਉੱਥੇ ਨਾ ਜਾਓ ਜੇ ਤੁਸੀਂ ਇਸ ਵਾਇਰਸ ਤੋਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਹੋ। ਠੀਕ ਹੈ ਫਰੈਂਡਸ, ਓਕੇ, ਹੁਣ ਮੈਂ ਕੁਛ ਵਕੈਬ ਵਰਡਸ ਲਗਾ ਲਓ, ਚਾਹੇ ਕੋਈ ਸਪੈਸੀਫਿਕ ਟਰਮਸ ਲਗਾ ਲਓ, ਠੀਕ ਹੈ, ਇਹਨਾਂ ਜਿਵੇਂ ਕਿ ਲੋਕਡਾਊਨ, ਲੋਕਡਾਊਨ ਕੀ ਹੈ, ਲੋਕਡਾਊਨ ਦਾ ਮੀਨਿੰਗ ਹੈ ਰੈਫਰਸ ਟੂ ਅ ਸਿਚੁਏਸ਼ਨ ਇਨ ਵਿੱਚ ਪੀਪਲ ਆਰ ਨੋਟ ਪਰਮਿਟਿਡ ਟੂ ਗੋ ਆਊਟ ਫਰੀਲੀ ਡਿਊ ਟੂ ਐਨ ਐਮਰਜੈਂਸੀ। ਮਤਲਬ ਕਿ ਲੋਕਡਾਊਨ ਕੀ ਹੈ ਕਿ ਲੋਕ ਫਰੀਲੀ ਘਰ ਤੋਂ ਬਾਹਰ ਨਹੀਂ ਨਿਕਲ ਸਕਦੇ, ਠੀਕ ਹੈ, ਜਦੋਂ ਤੱਕ ਉਹਨਾਂ ਨੂੰ ਕੋਈ ਐਮਰਜੈਂਸੀ ਨਹੀਂ ਪੈਂਦੀ, ਮਤਲਬ ਕਿ ਆਪਣੇ ਘਰ ਦੇ ਵਿੱਚ ਹੀ ਰਹਿਣਾ ਹੁੰਦਾ, ਲੋਕਡਾਊਨ ਇੱਕ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ। ਨੈਕਸਟ ਹੈ ਪ੍ਰੈਕਟਿਸ ਗੁੱਡ ਹਾਈਜੀਨ, ਗੁੱਡ ਹਾਈਜੀਨ ਮੈਂ ਪਹਿਲਾਂ ਵੀ ਤੁਹਾਨੂੰ ਵਰਡ ਲਿਖਵਾਇਆ, ਦਾ ਐਕਟ ਆਫ ਕੀਪਿੰਗ ਵਨ ਸੈਲਫ ਹੈਲਦੀ ਐਂਡ ਕਲੀਨ, ਵੀ ਆਪਣੇ ਖਾਣ ਪੀਣ 'ਤੇ ਧਿਆਨ ਰੱਖੋ ਅਤੇ ਜਿਹੜੇ ਆਪਣੇ ਆਪ ਨੂੰ ਪੂਰਾ ਮੇਨਟੇਨ ਕਰਕੇ ਰੱਖੋ, ਕਲੀਨ ਰੱਖੋ, ਠੀਕ ਹੈ, ਆਪਣੀ ਬਾਡੀ ਨੂੰ। ਸੋਸ਼ਲ ਡਿਸਟੈਂਸਿੰਗ, ਸੋਸ਼ਲ ਡਿਸਟੈਂਸਿੰਗ ਕੀ ਹੈ ਕਿ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖੋ, ਅ ਵੇ ਟੂ ਸਟੋਪ ਦਾ ਸਪਰੈਡ ਔਰ ਸਲੋ ਦਾ ਸਪਰੈਡ, ਜੇ ਕਹਿੰਦੇ ਤੁਸੀਂ ਇਸ ਡਿਸੀਜ਼ ਨੂੰ ਸਲੋ ਕਰਨਾ ਚਾਹੁੰਦੇ ਜਾਂ ਸਟੋਪ ਕਰਨਾ ਚਾਹੁੰਦੇ ਆਫ ਦਾ ਵਾਇਰਸ ਵਿੱਚ ਮੀਨਸ ਲੈੱਸ ਕੰਟੈਕਟ ਬਿਟਵੀਨ ਯੂ ਐਂਡ ਅਦਰ ਪੀਪਲ, ਮਤਲਬ ਕਿ ਦੂਸਰੇ ਪੀਪਲ ਨਾਲ ਬਹੁਤ ਜ਼ਿਆਦਾ ਕੰਟੈਕਟ ਹੈ ਘੱਟ ਕਰ ਦਿਉ, ਠੀਕ ਹੈ, ਦੂਰੀ ਇੱਕ ਤਰ੍ਹਾਂ ਦੀ ਬਣਾ ਕੇ ਰੱਖੋ ਜੇ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ। ਇਸ ਤਰ੍ਹਾਂ ਦੇ ਟਰਮਸ ਵੀ ਪੁੱਛ ਲਏ ਜਾਂਦੇ ਆ, ਵਟ ਇਜ਼ ਨੋਨ ਐਜ ਲੋਕਡਾਊਨ ਡਿਊਰਿੰਗ ਕੋਵਿਡ 19। ਓਕੇ, ਹੁਣ ਜਿਹੜੇ ਮੈਂ ਇਹ ਵਰਡਸ ਲਿਖਾ ਰਹੀ ਹਾਂ ਤੁਹਾਨੂੰ, ਕਰੋਨਾ ਵਾਇਰਸ ਦੇ ਰਿਲੇਟਡ ਹੀ ਵਰਡ ਲਿਖਾ ਰਹੀ ਹਾਂ ਜਿਹੜੇ ਅੱਜ ਕੱਲ੍ਹ ਮਤਲਬ ਕਿ ਯੂਜ਼ ਹੋ ਰਹੇ ਨੇ, ਠੀਕ ਹੈ, ਜਿਹੜਾ ਕੰਮ ਕਰ ਰਹੇ ਹਾਂ। ਟੈਲੀਕਮਿਊਟਿੰਗ ਕੀ ਹੈ, ਟੈਲੀਕਮਿਊਟਿੰਗ ਹੈਗਾ ਜਿਹੜੇ ਹੁਣ ਕੀ ਹੈ ਵਾਇਰਸ ਦੀ ਜਗ੍ਹਾ ਦੇ ਕਰਕੇ ਜਿਹੜਾ ਸਭ ਕੁਝ ਕੀ ਹੈ ਲੋਕਡਾਊਨ ਹੈ, ਠੀਕ ਹੈ, ਕੁਝ ਵੀ ਓਪਨ ਨਹੀਂ ਹੋ ਰਿਹਾ, ਸਭ ਕੁਝ ਆਫਿਸ ਵਗੈਰਾ ਸਭ ਕੁਝ ਬੰਦ ਹੈ, ਜਿਹੜਾ ਵੀ ਆਫਿਸ ਦਾ ਕੰਮ ਘਰੋਂ ਕਰ ਰਹੇ ਨੇ, ਵਰਕ ਫਰੋਮ ਹੋਮ ਯੂਜ਼ਿੰਗ ਦਾ ਇੰਟਰਨੈਟ ਈਮੇਲ ਔਰ ਟੈਲੀਫੋਨ, ਉਸਨੂੰ ਆਪਾਂ ਬੋਲਦੇ ਹਾਂ ਟੈਲੀਕਮਿਊਟਿੰਗ, ਮਤਲਬ ਕਿ ਘਰ ਬੈਠ ਕੇ ਕੰਮ ਕਰਨਾ, ਟੈਲੀਕਮਿਊਟਿੰਗ ਹੁੰਦਾ ਘਰ ਬੈਠ ਕੇ ਹੀ ਕੰਮ ਕਰਨਾ, ਜਿਵੇਂ ਔਨਲਾਈਨ ਕੁਛ ਵੀ ਹੋ ਗਿਆ, ਠੀਕ ਹੈ। ਵੈਂਟੀਲੇਟਰ, ਵੈਂਟੀਲੇਟਰ ਕੀ ਹੁੰਦਾ, ਰੈਫਰਸ ਟੂ ਅ ਹੋਸਪਿਟਲ ਇਕਿਊਪਮੈਂਟ ਫੋਰ ਆਰਟੀਫਿਸ਼ਲ ਰੈਸਪੀਰੇਸ਼ਨ, ਜਿਹੜਾ ਕਿ ਸਾਹ ਲੈਣ ਦੇ ਵਿੱਚ ਇੱਕ ਵੈਂਟੀਲੇਟਰ ਹੁੰਦਾ, ਸਾਹ ਲੈਣ ਦੇ ਵਿੱਚ ਉਹਦੇ ਨਾਲ ਕੀ ਹੁੰਦੀ ਹੈ ਮਦਦ ਹੁੰਦੀ ਹੈ, ਇੱਕ ਆਰਟੀਫਿਸ਼ਲ ਇੱਕ ਇਹ ਕੀ ਹੁੰਦਾ ਹੈ ਰੈਸਪੀਰੇਸ਼ਨ ਸਿਸਟਮ ਹੁੰਦਾ, ਠੀਕ ਹੈ, ਇਕਿਊਪਮੈਂਟ ਹੁੰਦੀ ਹੈ। ਇਹ ਸਾਰੀਆਂ ਟਰਮਸ ਕੀ ਨੇ, ਰਿਲੇਟਡ ਨੇ ਕੋਵਿਡ 19 ਨਾਲ, ਤਾਂ ਕਰਕੇ ਮੈਂ ਕਰਾ ਰਹੀ ਹਾਂ। ਇਸ ਤੋਂ ਇਲਾਵਾ ਹੁਣ ਜੇ ਆਪਾਂ ਦੇਖੀਏ ਤਾਂ ਇਹਦੇ ਨਾਲ ਕੀ ਹੋਇਆ, ਕਰੋਨਾ ਵਾਇਰਸ ਦੇ ਨਾਲ ਆਪਣੀ ਇਕੋਨਮੀ 'ਤੇ ਕੀ ਫਰਕ ਪਿਆ, ਠੀਕ ਹੈ, ਕੀ ਹੋਈ ਹੈ, ਡਾਊਨ ਹੋਈ ਹੈ ਇਕੋਨਮੀ, ਠੀਕ ਹੈ। ਸੋ ਇਸ ਦੇ ਰਿਲੇਟਡ ਆਪਾਂ ਹੁਣ ਕੁਛ ਕੁਸ਼ਚਨ ਕਰਦੇ ਹਾਂ। ਆਪਣਾ ਨੈਕਸਟ ਕੁਸ਼ਚਨ ਹੈ ਹਾਊ ਡਜ਼ ਦਾ ਕਰੋਨਾ ਵਾਇਰਸ ਅਫੈਕਟ ਦਾ ਵਰਲਡਸ ਇਕੋਨਮੀ, ਕਹਿੰਦੇ ਇਹਨੇ ਵਰਲਡ ਦੀ ਇਕੋਨਮੀ 'ਤੇ, ਓਵਰਆਲ ਵਰਲਡ ਦੀ ਇਕੋਨਮੀ 'ਤੇ ਕੀ ਪ੍ਰਭਾਵ ਪਿਆ, ਠੀਕ ਹੈ। ਫੈਕਟਰੀਜ਼ ਆਰ ਸ਼ਟ ਡਾਊਨ, ਠੀਕ ਹੈ, ਸਾਰੀਆਂ ਫੈਕਟਰੀਜ਼ ਕੀ ਹੋ ਰਹੀਆਂ ਨੇ, ਹੋ ਗਈਆਂ, ਬੰਦ ਹੋ ਗਈਆਂ, ਉਹਦੇ ਨਾਲ ਕੀ ਹੈ ਬਹੁਤ ਜ਼ਿਆਦਾ ਇੰਪੈਕਟ ਪਿਆ, ਠੀਕ ਹੈ, ਬਹੁਤ ਜ਼ਿਆਦਾ ਨੈਗੇਟਿਵ ਇੰਪੈਕਟ ਪਿਆ, ਕੀ ਹੋ ਗਿਆ, ਸਮ ਪੀਪਲ ਦੀਆਂ ਕੀ ਹੈ ਜੋਬਸ ਵੀ ਚਲੇ ਗਈਆਂ, ਐਜ਼ ਅ ਰਿਜ਼ਲਟ ਸਮ ਪੀਪਲ ਲੂਜ਼ ਜੋਬਸ, ਠੀਕ ਹੈ, ਉਹਨਾਂ ਦਾ ਕੰਮ ਕੀ ਹੋ ਗਿਆ, ਘੱਟ ਗਿਆ, ਉਹਨਾਂ ਨੂੰ ਕੋਈ ਇਨਕਮ ਨਹੀਂ ਹੋ ਰਹੀ, ਨੋ ਪ੍ਰੋਡਕਸ਼ਨ, ਨੋ ਰੈਵਨਿਊ, ਨਾ ਕੋਈ ਕੰਮ ਹੈ, ਨਾ ਕੋਈ ਕੀ ਹੋ ਰਹੀ ਹੈ ਇਨਕਮ ਹੋ ਰਹੀ ਹੈ, ਠੀਕ ਹੈ। ਗੌਰਮੈਂਟਸ ਰੈਵਨਿਊ ਫਰੋਮ ਟੂਰਿਜ਼ਮ ਇਜ਼ ਡਾਊਨ, ਜਿਹੜਾ ਟੂਰਿਜ਼ਮ ਤੋਂ ਪੈਸਾ ਆਉਂਦਾ ਸੀ ਹਰੇਕ ਕੰਟਰੀ ਨੂੰ, ਗੌਰਮੈਂਟ ਨੂੰ, ਉਹ ਵੀ ਕੀ ਹੋ ਗਿਆ, ਘੱਟ ਗਿਆ, ਠੀਕ ਹੈ। ਟ੍ਰੇਡਿੰਗ ਇਜ਼ ਮਿਨੀਮਲ, ਟ੍ਰੇਡਿੰਗ ਮਤਲਬ ਕਿ ਇੰਪੋਰਟ ਐਂਡ
ਐਕਸਪੋਰਟ ਵੀ ਨਹੀਂ ਹੋ ਰਿਹਾ, ਉਹ ਵੀ ਕੀ ਹੋ ਰਿਹਾ, ਬਹੁਤ ਜ਼ਿਆਦਾ ਘੱਟ ਹੋ ਰਿਹਾ। ਸੋ ਓਵਰਆਲ ਦੇਖਿਆ ਜਾਵੇ ਤਾਂ ਕੀ ਹੋ ਰਿਹਾ, ਨੈਗੇਟਿਵ ਇਫੈਕਟ ਹੀ ਪੈ ਰਿਹਾ, ਸਭ ਨੂੰ ਸਫ਼ਰ ਕਰਨਾ ਪੈ ਰਿਹਾ ਇਸ ਕੋਰੋਨਾ ਵਾਇਰਸ ਦੇ ਕਾਰਨ। ਠੀਕ ਹੈ, ਨੈਕਸਟ ਕੁਐਸਚਨ ਹੈ, ਵੱਟ ਚੇਂਜਿਸ ਹੈਵ ਯੂ ਮੇਡ ਇਨ ਯੂਅਰ ਲਾਈਫ ਡਿਊਰਿੰਗ ਪੈਂਡੇਮਿਕ। ਪੈਂਡੇਮਿਕ ਦਾ ਮਤਲਬ ਕੀ ਹੈ, ਕੋਵਿਡ 19, ਮਤਲਬ ਕੀ ਚੇਂਜਿਸ ਤੁਸੀਂ ਕੀਤੇ ਨੇ ਆਪਣੀ ਲਾਈਫ ਦੇ ਵਿੱਚ। ਠੀਕ ਹੈ, ਕੀ ਕੀਤੀਆਂ ਨੇ, ਹੈਵ ਬਿਕਮ ਐਕਸਟਰਾ ਹਾਈਜੀਨਿਕ, ਮੋਰ ਹਾਈਜੀਨਿਕ ਹੋ ਗਏ, ਬਹੁਤ ਜਲਦੀ ਤੋਂ ਜਲਦੀ ਹੈਂਡ ਵਾਸ਼ ਕਰਦੇ ਹਾਂ, ਠੀਕ ਹੈ, ਪ੍ਰੋਪਰ ਡਾਇਟ ਲੈਂਦੇ ਹਾਂ ਅਤੇ ਪ੍ਰੋਪਰ ਬੋਡੀ ਨੂੰ ਕਲੀਨ ਕਰਦੇ ਹਾਂ। ਠੀਕ ਹੈ, ਹੈਵ ਅਵੋਇਡਡ ਸ਼ੇਕਿੰਗ ਹੈਂਡਸ, ਅਵੋਇਡ ਕੀ ਕਰਨ ਲੱਗ ਗਏ, ਹੈਂਡ ਨੂੰ ਸ਼ੇਕ ਕਰਨਾ, ਹੱਥ ਮਿਲਾਉਣਾ ਅਵੋਇਡ ਕਰਨ ਲੱਗ ਗਏ, ਹਗਿੰਗ, ਠੀਕ ਹੈ, ਗਲ ਲਗਾਉਣਾ, ਈਵਨ ਵਿਦ ਫੈਮਿਲੀ ਮੈਂਬਰਸ, ਫੈਮਿਲੀ ਮੈਂਬਰਸ ਨਾਲ ਵੀ ਆਪਾਂ ਹੱਥ ਅਤੇ ਗਲਾ, ਮਤਲਬ ਗਲੇ ਨਹੀਂ ਲੱਗਦੇ। ਠੀਕ ਹੈ, ਸੋ ਨੈਕਸਟ ਹੈ, ਹੈਵ ਡਿਵੈਲਪਡ ਨਿਊ ਹੋਬੀਜ਼, ਜੇ ਹੁਣ ਲੋਕਡਾਊਨ ਹੋਇਆ ਬਹੁਤ ਜ਼ਿਆਦਾ ਹੋਬੀਜ਼ ਡਿਵੈਲਪ ਹੋਈਆਂ, ਠੀਕ ਹੈ, ਲੋਕਾਂ ਦੇ ਵਿੱਚ ਬਹੁਤ ਪੋਜ਼ਿਟਿਵ ਚੇਂਜ ਵੀ ਆਏ ਨੇ। ਕੀ ਹੋ ਗਿਆ, ਕੁਕਿੰਗ ਵੱਲ ਇੰਟਰਸਟ ਹੋ ਗਿਆ, ਜਿਨ੍ਹਾਂ ਨੇ ਕਦੇ ਕੁਕਿੰਗ ਨਹੀਂ ਸੀ ਕੀਤੀ, ਲੋਕਡਾਊਨ ਜਦੋਂ ਲੱਗਿਆ ਸੀ ਸਭ ਨੇ ਨਿਊ ਐਕਸਪੈਰੀਮੈਂਟ ਕਰਕੇ ਦੇਖੇ, ਸਭ ਨੇ ਕੀ ਹੈ ਨਵੀਆਂ ਨਵੀਆਂ ਡਿਸ਼ਿਜ਼ ਬਣਾਈਆਂ, ਠੀਕ ਹੈ, ਘਰੇ ਰੀਡਿੰਗ, ਡਾਂਸਿੰਗ, ਕਿਸੇ ਨੂੰ ਇੰਟਰਸਟ ਹੋ ਗਿਆ, ਐਕਸਰਸਾਈਜ਼ ਕਰਨ ਲੱਗ ਗਏ ਵੱਧ ਤੋਂ ਵੱਧ, ਕਿਉਂਕਿ ਉਹਨਾਂ ਨੂੰ ਫ੍ਰੀ ਟਾਈਮ ਮਿਲਿਆ। ਨੈਕਸਟ, ਹੈਵ ਲਰਨਡ ਹਾਊ ਟੂ ਕੱਟ ਮਾਈ ਓਨ ਹੇਅਰ, ਇਹ ਵੀ ਹੋਬੀ ਹੈ, ਕੀ ਹੈ, ਡਿਵੈਲਪ ਹੋਈ ਹੈ, ਕਿਉਂਕਿ ਲੋਕਡਾਊਨ ਕਰਕੇ ਕੋਈ ਵੀ ਡਰਦਾ, ਕਿਸੇ ਵੀ ਉਹਦੇ ਕੋਲ ਨਹੀਂ ਸੀ ਜਾਂਦਾ। ਠੀਕ ਹੈ, ਦੈਨ ਕੀ ਇਹ ਵੀ ਸਿੱਖਿਆ ਕਿ ਮੈਂ ਆਪਣੇ ਹੇਅਰ ਘਰੇ ਕਿਵੇਂ ਕੱਟ ਸਕਦਾ ਜਾਂ ਕੱਟ ਸਕਦੀ ਹਾਂ। ਠੀਕ ਹੈ, ਸੋ ਕਿ ਇਹ ਚੇਂਜਿਸ ਆਏ ਨੇ ਹਰੇਕ ਪਰਸਨ ਦੀ ਲਾਈਫ ਦੇ ਵਿੱਚ। ਠੀਕ ਹੈ ਫਰੈਂਡਸ, ਕੁਸ਼ਚਨ ਹੈ, ਵੱਟ ਹੈਜ਼ ਯੂਅਰ ਗੌਰਮੈਂਟ ਡਨ ਟੂ ਰਿਡਿਊਸ ਦਾ ਨੰਬਰ ਆਫ ਦਾ ਕਰੋਨਾ ਵਾਇਰਸ ਕੇਸਿਸ, ਤੁਹਾਡੀ ਗੌਰਮੈਂਟ ਨੇ ਕੀ ਕੀਤਾ ਜਾਂ ਜਿਹੜਾ ਇਹ ਨਾਲ ਜਿਹਦੇ ਨਾਲ ਕੀ ਹੈ ਕਰੋਨਾ ਵਾਇਰਸ ਜਿਹੜੇ ਰਿਡਿਊਸ ਹੋ ਸਕਣ। ਠੀਕ ਹੈ, ਫਸਟ ਕੀ ਕੀਤਾ, ਗੌਰਮੈਂਟ ਨੇ ਇੰਪੋਜ਼ ਹਾਇਰ ਫਾਈਨਸ ਟੂ ਪੀਪਲ ਹੂ ਡੋਂਟ ਫੋਲੋ ਦਾ ਸੋਸ਼ਲ ਡਿਸਟੈਂਸਿੰਗ ਰੂਲਸ, ਉਹਨਾਂ 'ਤੇ ਫਾਈਨ ਲਗਾਉਣੇ ਸ਼ੁਰੂ ਕਰਤੇ। ਠੀਕ ਹੈ, ਨੈਕਸਟ ਜਿਹੜੇ ਸੋਸ਼ਲ ਡਿਸਟੈਂਸਿੰਗ ਨੂੰ ਕੀ ਨੇ ਫੋਲੋ ਨਹੀਂ ਸੀ ਕਰ ਰਹੇ। ਠੀਕ ਹੈ, ਰਿਡਿਊਸਿੰਗ ਦਾ ਨੰਬਰ ਆਫ ਫੈਮਿਲੀ ਮੈਂਬਰਸ ਟੂ ਗੋ ਆਊਟਸਾਈਡ, ਠੀਕ ਹੈ, ਕੀ ਕਰਤਾ ਵੀ ਜਿਹੜੇ ਫੈਮਿਲੀ ਮੈਂਬਰਸ ਨੇ ਉਹ ਘੱਟ ਤੋਂ ਘੱਟ ਮੈਂਬਰ ਹੀ ਬਾਹਰ ਜਾਣ, ਉਹ 'ਚ ਵੀ ਗਿਣਤੀ ਘਟਾਤੀ, ਉਹ ਵੀ ਤਾਂ ਜਾਣ ਜੇ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੈ, ਕਿਸੇ ਨੇ ਮੈਡੀਸਿਨ ਲੈਣੀ ਹੈ ਜਾਂ ਕੁਛ ਨੈਸੈਸਰੀ ਕੋਈ ਚੀਜ਼ ਹੈ ਉਹਨਾਂ ਨੂੰ ਚਾਹੀਦੀ ਹੈ। ਠੀਕ ਹੈ, ਨੈਕਸਟ ਟੂ ਕੰਟੀਨਿਊ ਟਰੈਕਿੰਗ ਡਾਊਨ ਪੀਪਲ ਹੂ ਹੈਵ ਸ਼ੋਨ ਸਿਮਟਮਸ ਆਫ ਕੋਵਿਡ 19, ਤੁਹਾਨੂੰ ਪਤਾ ਹੀ ਹੈ ਕਿ ਜਿਹਨਾਂ ਦੇ ਲਾਈਕ ਵਿਲੇਜ ਵੀ ਕੋਈ ਸਿਟੀ 'ਚ ਵੀ ਜੇ ਕੋਈ ਕੇਸ ਸੀਗਾ ਜਿਹਨਾਂ ਦੇ ਲੱਛਣ ਪਾਏ ਗਏ ਸੀ ਕਰੋਨਾ ਵਾਇਰਸ, ਅਤੇ ਤਾਂ ਕੀ ਆ ਉਹ ਪੁਲਿਸ ਨੇ ਉਹਨਾਂ ਨੂੰ ਪ੍ਰੋਪਰ ਕੀ ਕੀਤਾ ਸੀ, ਟਰੈਕ ਕੀਤਾ ਸੀਗਾ, ਅਤੇ ਉਹਨਾਂ ਨੂੰ ਕੀ ਕੀਤਾ ਜਾਂਦਾ ਸੀ, ਆਈਸੋਲੇਟ ਕਰ ਦਿੱਤਾ ਜਾਂਦਾ ਸੀਗਾ। ਠੀਕ ਹੈ, ਮਤਲਬ ਕਿ ਪੂਰੀ ਚੈਕਿੰਗ ਹੁੰਦੀ ਸੀ, ਬਹੁਤ ਸਟ੍ਰਿਕਟ ਰੂਲ ਰਹੇ ਸੀ ਜਦੋਂ ਕਰੋਨਾ ਵਾਇਰਸ ਦਾ ਲੋਕਡਾਊਨ ਲੱਗਿਆ ਸੀਗਾ, ਕਰੋਨਾ ਵਾਇਰਸ ਕਰਕੇ ਜਦੋਂ ਲੋਕਡਾਊਨ ਹੋਇਆ ਸੀ। ਹੁਣ ਤਾਂ ਫਿਰ ਵੀ ਬਹੁਤ ਜ਼ਿਆਦਾ ਨੋਰਮਲ ਹੋ ਗਿਆ, ਬਟ ਪਹਿਲਾਂ ਜਦੋਂ ਬਹੁਤ ਜ਼ਿਆਦਾ ਟਾਈਟ ਸੀਗਾ, ਬਹੁਤ ਜ਼ਿਆਦਾ ਲੋਕਡਾਊਨ ਹੋ ਗਿਆ ਸੀ, ਦੈਨ ਉਦੋਂ ਸਾਰਾ ਕੁਛ ਕੀ ਫੋਲੋ ਕੀਤਾ ਜਾਂਦਾ ਸੀ, ਅਗਰ ਕਿਸੇ ਨੂੰ ਖਾਂਸੀ ਸੀ ਜਾਂ ਕੁਛ ਬੁਖਾਰ ਦੇ ਹੋ ਸੀ, ਦੈਨ ਸਾਰੇ ਵਿਲੇਜ 'ਚ ਆ ਕੇ ਸਿਟੀ 'ਚ ਆ ਕੇ ਵੀ ਕੀ ਸੀ ਚੈੱਕ ਕੀਤਾ ਜਾਂਦਾ ਸੀ, ਅਤੇ ਉਸ ਪਰਸਨ ਨੂੰ ਆਈਸੋਲੇਟ ਕਰ ਦਿੱਤਾ ਜਾਂਦਾ ਸੀ 14 ਡੇਜ਼ ਦੇ ਲਈ। ਠੀਕ ਹੈ ਫਰੈਂਡਸ, ਓਕੇ ਫਰੈਂਡਸ, ਤੁਹਾਡਾ ਹੋਮਵਰਕ ਜਿਹੜਾ ਇਹ ਹੈ ਵੀ ਤੁਸੀਂ ਕੀ ਕਰਨਾ ਹੈ, ਵੀ ਜਿਹੜਾ ਵੀ ਤੁਸੀਂ ਲੋਕਡਾਊਨ ਦੇ ਟਾਈਮ, ਕਰੋਨਾ ਵਾਇਰਸ ਦੇ ਟਾਈਮ ਤੁਹਾਡੇ ਦੇ ਵਿੱਚ ਤੁਹਾਡੇ ਵਿੱਚ ਕੋਈ ਪੋਜ਼ਿਟਿਵ ਐਕਟੀਵਿਟੀ ਆਈ ਹੈ ਜਾਂ ਕੋਈ ਹੋਬੀ ਹੈ ਤੁਸੀਂ ਚੇਂਜ ਕੀਤੀ ਹੈ, ਠੀਕ ਹੈ, ਕੋਈ ਤੁਹਾਡੀ ਹੈਬਿਟ ਹੈ ਉਹ ਚੇਂਜ ਕੀਤੀ ਹੈ, ਤਾਂ ਜੋ ਵੀ ਕੁਛ ਵੀ ਚੇਂਜਿਸ ਆਈਆਂ ਤੁਸੀਂ ਉਹ ਮੈਨੂੰ ਕਮੈਂਟ ਬਾਕਸ ਵਿੱਚ ਭੇਜਣੀ ਆ। ਠੀਕ ਹੈ, ਇੱਕ ਹੋਬੀ ਚੇਂਜ ਹੋਈ ਹੈ ਜਾਂ ਦੋ, ਕੁਛ ਵੀ ਚੇਂਜ ਹੋਇਆ, ਕੋਈ ਵੀ ਪੋਜ਼ਿਟਿਵ ਡਿਵੈਲਪਮੈਂਟ ਆਈ ਹੈ, ਦੈਨ ਤੁਸੀਂ ਉਹ ਮੈਨੂੰ ਸੈਂਡ ਕਰਨਾ। ਠੀਕ ਹੈ, ਤੁਸੀਂ ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ ਆ, ਰੀਡਿੰਗ ਜਾਂ ਸਟੱਡੀ ਕਰਨੀ ਸ਼ੁਰੂ ਕੀਤੀ, ਕੁਝ ਵੀ ਸ਼ੁਰੂ ਕੀਤਾ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ, ਇਹੀ ਹੈ ਤੁਹਾਡਾ ਹੋਮਵਰਕ। ਠੀਕ ਹੈ ਫਰੈਂਡਸ, ਇਹ ਸੀ ਆਪਣੀ ਅੱਜ ਦੀ ਕਲਾਸ, ਜੇ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਓਕੇ ਫਰੈਂਡਸ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਬਾਏ, ਟੇਕ ਕੇਅਰ।